फ्रेंड्स वेलकम टू माई यूट्यूब चैनल। फ्रेंड्स जिमें तुहानूं पता ही है कि सर्दी का जिहड़ा मौसम आ वो चलदा पिया वा ते इन्हां दिनां दे विच जिहड़ा वा बहुत सारे लोकां नूं जिहड़ा खांसी वगैरह हो रही आ, बच्चों नूं नहीं सियाणियां नूं भी हो रही आ। ते आपां अज जिहड़ी आ घर ही खांसी दी दवाई जिहड़ी आ वो तैयार करांगे जिहदे नाल सानूं बहुत जल्दी फर्क पएगा। सब तो पहलां असीं एक वड्डा गिलास पानी दा लै लिआ, पैन दे विच पानी पाया असीं एक गिलास वड्डा ते पक्का होया अमरूद लिया, ਉਹਦੇ मैं 4 पीस ਕੀਤੇ ਹੋਏ ਆ, ਉਹਨੂੰ ਵੀ ਇੱਕ ਪੈਨ ਵਿੱਚ ਪਾ ਲਿਆ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਬੋਇਲ ਕਰਨਾ ਵਾ। ਇਹਦੇ ਵਿੱਚ ਅਸੀਂ ਕਿਹੜੀ ਕਿਹੜੀ ਚੀਜ਼ਾਂ ਐਡ ਕਰਨੀਆਂ ਫਰੈਂਡਸ ਉਹ ਦੇਖੋ। ਸਭ ਤੋਂ ਪਹਿਲਾਂ ਦੇਖੋ ਫਰੈਂਡਸ ਮੈਂ ਹੁਣ ਜਦੋਂ ਇਹਦੇ ਵਿੱਚ ਅਮਰੂਦ ਪਾ ਚੁੱਕੀ ਹਾਂ ਤੇ ਆਪਾਂ ਇੱਕ ਛੋਟਾ ਚਮਚ ਦੇ ਵਿੱਚ ਜੀਰਾ ਲਿਆ, ਥੋੜਾ ਜਿਹਾ ਉਹ ਜੀਰਾ ਇਹਦੇ ਵਿੱਚ ਐਡ ਕਰ ਦੇਣਾ। ਜੀਰਾ ਐਡ ਕਰਨ ਤੋਂ ਬਾਅਦ ਅਸੀਂ ਫਰੈਂਡਸ ਪਾਉਣੀ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਵੀ ਮੈਂ ਬਿਲਕੁਲ ਇੰਨੀ ਕੁ ਲਈ ਆ, ਇਹਨੂੰ ਵਿੱਚ ਐਡ ਕਰ ਦਿੱਤਾ। ਹੁਣ ਥੋੜਾ ਜਿਹਾ ਅਸੀਂ ਨਮਕ ਪਾਵਾਂਗੇ ਸਵਾਦ ਦੇ ਅਨੁਸਾਰ ਇਹਦੇ ਵਿੱਚ, ਜੋ ਕਿ ਇਹ ਦਵਾਈ ਦਾ ਜਿਹੜਾ ਇੱਕ ਅੱਛਾ ਟੇਸਟ ਆਵੇ। ਸੋ ਅਸੀਂ ਫਰੈਂਡਸ ਇੰਨਾ ਕੁ ਨਮਕ ਲੈ ਲਿਆ, ਇਹਦੇ ਵਿੱਚ ਅਸੀਂ ਨਮਕ ਪਾਤਾ ਔਰ ਇਹਨੂੰ ਅੱਛੀ ਤਰ੍ਹਾਂ ਬੋਇਲ ਕਰਨਾ ਅਸੀਂ। ਜਦੋਂ ਇਹ ਚੰਗੀ ਤਰ੍ਹਾਂ ਬੋਇਲ ਹੋ ਜਾਏਗਾ, ਇਹਨਾਂ ਅਮਰੂਦ ਦਾ ਅੱਛੀ ਤਰ੍ਹਾਂ ਅਸਰ ਵਿੱਚ ਹੋ ਜਾਏਗਾ ਤੇ ਸਮਝੋ ਇਹ ਸਾਡੀ ਜਿਹੜੀ ਦਵਾਈ ਆ ਇਹ ਬਣ ਕੇ ਤਿਆਰ ਹੈ ਪੂਰੀ ਤਰ੍ਹਾਂ। ਤੇ ਇਹਨੂੰ ਅਸੀਂ ਕਿਸ ਤਰ੍ਹਾਂ ਲੈਣਾ ਵਾ ਦਵਾਈ ਨੂੰ, ਇਹ ਨਹੀਂ ਕਿ ਅਸੀਂ ਜੀ ਇਹ ਟੇਸਟੀ ਆ ਤੇ ਇਹਨੂੰ ਟੇਸਟ ਦੇ ਅਕੋਰਡਿੰਗਲੀ ਅਸੀਂ ਗਲਾਸ ਭਰ ਕੇ ਪੀ ਲਈਏ, ਇਹ ਨਹੀਂ ਆ। ਜਿਹੜੇ 18 ਸਾਲ ਤੋਂ ਉੱਪਰ ਵਾ ਉਹ 2 ਚਮਚ ਇੱਕ ਟਾਈਮ ਦਾ ਲੈ ਸਕਦੇ ਆ, ਔਰ 18 ਸਾਲ ਤੋਂ ਜਿਹੜੇ ਥੱਲੇ ਆ ਉਹ ਸਿਰਫ 1 ਚਮਚ ਲੈਣਗੇ ਬੱਚੇ। ਕਿ ਦਵਾਈ ਨੂੰ ਦਵਾਈ ਦੇ ਅਨੁਸਾਰ ਹੀ ਲੈਣਾ ਚਾਹੀਦਾ, ਆਪਣੇ ਟੇਸਟ ਦੇ ਅਨੁਸਾਰ ਨਹੀਂ ਕਿ ਇਹ ਬਹੁਤ ਜ਼ਿਆਦਾ ਟੇਸਟੀ ਬਣ ਚੁੱਕੀ ਆ ਤੇ ਅਸੀਂ ਇਹਨੂੰ ਵੱਧ ਤੋਂ ਵੱਧ ਪੀਏ। ਔਰ ਇਹ ਦਵਾਈ ਇੰਨੀ ਕੁ ਅਸਰਮੰਦ ਹੈ ਕਿ 1 ਦਿਨ ਦੇ ਅੰਦਰ ਅੰਦਰ ਤੁਹਾਨੂੰ ਖਾਂਸੀ ਦਾ ਜਿਹੜਾ ਵਾ ਫਰਕ ਪੈ ਜਾਏਗਾ। ਭਾਵੇਂ ਜਿੰਨੀ ਵੀ ਪੁਰਾਣੀ ਖਾਂਸੀ ਕਿਉਂ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਖਾਂਸੀ ਹੋਵੇ, ਉਹਦਾ ਫਰਕ ਪੈ ਜਾਏਗਾ ਤੁਹਾਨੂੰ। ਦੇਖੋ ਇਹ ਬਣ ਰਹੀ ਹੈ